मेरे प्रॉपर्टी जो मैंने बुलाने हट गए थे प्रॉपर्टी का लालच आके मैनू मेरे लिहाज रखे आके मैनु रखे तो मैं फिर मुंडे के नाल कराती जी। तो वाइफ कहती भी हूँ जी अपने शरीक तो है अपने दुश्मन बने फिरते अपनी जमीन खोते इन्हों से क्या जमीन उन्होंने कुर्की करा देंगे जमीन असी सामभ लेंगे पैसे उन्होंने देते से इन्होंने बच्चा गोद वाले सारी वाइफ वालों ज्योति से उस वे बच्चा नहीं आया से वो भी कहते जी बच्चा नहीं लैना मैं कहते विह करा लो बच्चा ना लो ना कोई बच्चा लोगों ने मैं कहना बई ईमानदारी ना काम करो किसी बंदे ना ठगी ना करो किसी बंदे हेरा फेरी ना करो पैसा कोई चीज नहीं जी मेरे साथ कोई चीज बंदी तो है नहीं सी किसी कोई भतीजा हो या कुछ सही उन्होंने कहना कोई बंदी नहीं पाँगा ज्यादा नहीं है तो फिर इन्होंने 2012 के साथ रिश्ते भी करवाए इस वक्त जिस जगह पर हाँ पिंड बाम है नाम इसका श्री मुक्तसर साहब जिले का यह पिंड है तो इस पिंड चो एक अनोखी कहानी जो है वह निकल के सामने आ रही है पहला तुसीं नज़र मार लो ये दूर तक जो पैली तुहानू नज़र आउंदी है जो खेत तुहानू नज़र आ रहे ने उस खेतां दे विच बनी एक कोठी यह सब कुछ अजकल जो एक वायरल हो रहा है उसकी सब सच्चाई जिहड़ी आ तुहाडे सामने लिहाउण दी कोशिश कर रहे हैं असल दे विच यह सब कुछ एक बजुर्ग वालों जो इस पिंड बाम दे विच इसे ढाणी दे विच रहिंदा है उस वालों यह 30 किल्लियां दा टक जो उसके नाम है एक कोठी जो इसे दे विच बनी हुई है अपने उन्हां कामियां दे नाम रजिस्ट्री करा दित्ती जो काफ़ी समय तो उस कोल काम करदे सन की कहना उस बजुर्ग दा आखिर उसने फैसला क्यों लिया जीवन साथी विछड़न तो बाद आखिर उसनू की कुछ अपने परिवारक मैंबरां तो सहना पिया ते अलीशान कोठी छड के आखिर क्यों ओह इन्हां दो कमरियां दे मकान दे विच आप रह रहा है ते की कारण रहे कि उसने अपने कामियां दे नाम ये पैली दी और इस कोठी दी रजिस्ट्री करा दित्ती आखिर उस बजुर्ग ने की अजिहे हालात वेखे कि उसनू यह सब जो आ अपने परिवारक मैंबरां तो साइड ते होके क्योंकि जो बजुर्ग दसते हैं कि उन्होंने कोई औलाद नहीं पर भैन भरा जरूर ने पर उन्होंने वर्त वर्ताव उस दिन तो खत्म हो गया सी जब जीवन साथी उन्होंने सदा लई अलविदा कह गई उस बजुर्ग नाल भी गलबात करांगे जिन्हां कामियां दे नाम है जमीन और कोठी है उन्होंने भी गलबात करांगे आओ जगबाणी के माध्यम राही उस बजुर्ग नाल जो पिंड बाम दा रहण वाला है तुहानू उन्हां तक लै चलदे आ ਤੁਹਾਡਾ ਨਾਮ ਕੀ ਹੈਗਾ ਔਰ ਕਿੰਨੀ ਜਗ੍ਹਾ ਜਿਹੜੀ ਹੈਗੀ ਉਹ ਦਾਨ ਕੀਤੀ ਤੇ ਕਿਹਨੂੰ ਦੱਸੋ ਜੀ ਸਰ ਮੇਰਾ ਨਾਮ ਹੈ ਜੀ ਬਲਜੀਤ ਸਿੰਘ ਮਾਨ ਪੁੱਤਰ ਹਰਬੰਸ ਸਿੰਘ ਕਿੰਨੀ ਟੋਟਲ ਪ੍ਰਾਪਰਟੀ ਹੈ ਜਿਹੜੀ ਕਹਿੰਦੇ ਮੇਰੇ ਕੋਲ ਜੀ 30 ਕਿੱਲੇ ਜ਼ਮੀਨ ਹੈ ਜਿਹੜੀ ਮੈਂ ਇੱਥੇ ਇਹ ਮੁੰਡਿਆਂ ਨੂੰ ਮੇਰੇ ਕੋਲ ਵਰਕਰ ਸੀਗੇ ਪੰਪ ਪੈਟਰੋਲ ਪੰਪ ਇਹਨਾਂ ਪੈਟਰੋਲ ਪੰਪ ਬਿਠਡੇ ਉੱਥੇ ਮੇਰੇ ਕੋਲ ਕੰਮ ਕਰਦੇ ਸੀ मेरी वाइफ की डैथ हो गई जदों उदू पहला दे सी उदू बाद मैं मन बना लिया भी मेरे प्रॉपर्टी जिदा मैनू बुलाने हट गए थे प्रॉपर्टी का लालच आके मैनू मेरे नाल लिहाज रखे आके मैनू रखे तो मैं फिर मुंडे के नाल कराती जी मेरी वाइफ की डैथ तो बाद किंदे किंदे नाम कराई है ते किन्ने ए आया जी एक तो अकबाल सिंह है ये तो मेरे को बहुत चेता रहा यह सीगा 12-15 साल का जो मेरे को गया एक है जी कृष्ण एक नाम राजू शैलर सी मुक्तसर कॉमन सांझा इन्हें दूजी एक पार्टी ना शैलर तो बंद करता एक पार्टी ना मिलके पैसे उन्होंने देते मेरे ते केस कराता सी कोर्ट जिन्हें जिदे च मेरी कुर्की दे आर्डर हो गए जमीन दे चलो मेरी कुर्की हुई नहीं क्योंकि मैं पंज लट की अफसर ने मिलिया वो सबूत हो गए भी पाइए पैसे तो ले गए तो जाके ठगी मार दिए हाँ उस बाद फिर मेरी इन्हें बोर्ड अन्न बन हट गई जब मेरी कुर्की करवाते फिर तो दूजे मेरे प्राप्ति वो मेरे मिलने ही हट गए रजिस्ट्रियां कराई मैं आपके को खर्चा करके ना मैं क्या भाई मैं शहीद कराऊंगा होर देखे जाऊंगा कल मेरे प्राप्ति से रौला पा लेंगे रजिस्ट्री मैं कराई थी भी भाई पक्का काम करते गरीब बच्चे मैं सोचा मैं
ਬਾਅਦ ਜਿਹੜੀ ਕੋਈ ਮੇਰੀ ਵਾਈਫ ਜਿਉਂਦੀ ਸੀ ਨਾ ਜਦੋਂ ਮੇਰੀ ਵਾਈਫ ਨੇ ਬੈਠ ਕੇ ਮੈਨੂੰ ਕਿਹਾ ਵੀ ਆਪਣੀ ਕੁਰਕੀ ਕਰਾਉਂਦੇ ਸੀ ਤੇ ਤੁਸੀਂ ਆਪਾਂ ਇਹ ਰੱਖੋ ਵੀ ਜੇ ਤੱਕ ਤੁਹਾਨੂੰ ਕੁਛ ਹੋ ਜਾਵੇ ਤੇ ਆਪਾਂ ਪ੍ਰਾਪਰਟੀ ਇਹਨਾਂ ਨੂੰ ਨਾ ਮਿਲੇ ਜੇ ਮੈਨੂੰ ਹੋ ਗਿਆ ਤੇ ਤੁਸੀਂ ਪ੍ਰਾਪਰਟੀ ਨਾ ਜਾਵੇ ਆਪਣੀ ਕਿਸੇ ਢੰਗ ਨਾਲ ਗਰੀਬਾਂ ਨੂੰ ਜੋ ਦਾਨ ਕਰੋ ਆਪਾਂ ਪ੍ਰਾਪਰਟੀ ਕਿਉਂ ਆਪਣੇ ਇੰਨਾ ਨੁਕਸਾਨ ਕਰਦੇ ਸੀ ਆਪਣੇ ਤੇ ਫਿਰ ਪ੍ਰਾਪਰਟੀ ਇਹਨਾਂ ਨੂੰ ਕਹਿੰਦੇ ਸੀ ਦੇਣੀ ਆਪਾਂ ਕਿੰਨਾ ਚਿਰ ਹੋ ਗਿਆ ਵਾਈਫ ਦੀ ਡੈਥ ਨੂੰ ਜੀ ਉਹ ਇਹ 29/11/2011 ਨੂੰ 11 ਸਾਲ ਹੋ ਗਏ ਉਹਨਾਂ ਦੇ ਵਿਚਾਰ ਕਿਹੋ ਜਿਹੇ ਸੀਗੇ ਜਿਹੜੇ ਉਹਦੇ ਵਿਚਾਰ ਤਾਂ ਜੀ ਸਾਡੇ ਇਹਨਾਂ ਨੂੰ ਪਤਾ ਬਹੁਤ ਵਧੀਆ ਵਿਚਾਰ ਸੀ ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਰਜਿਸਟਰੀਆਂ ਕਰਾਏ ਨੂੰ ਇਹ ਹੋ ਗਿਆ ਜੀ 2012-13 ਚ ਕਰਾਈ ਹੈ ਸਾਲ ਬਾਅਦ ਹੀ ਕਰਾਤੀ ਹੈ ਜੀ ਹਾਂਜੀ ਹਾਂਜੀ ਰਜਿਸਟਰੀ ਕਰਾ ਦੀ 12-13 ਚ ਕਰਾ ਦੀ ਹੈ ਵਾਈਫ ਦੇ ਕਿਹੋ ਜਿਹੇ ਵਿਚਾਰ ਸੀ ਮਿਲਦੇ ਸੀ ਕਿਵੇਂ ਰਹੇ ਹੋ ਤੁਸੀਂ ਵੇਖੋ ਜੀ ਹਰ ਬੰਦਾ ਵਾਈਫ ਨੂੰ ਅਗਲਾ ਚੰਗਾ ਸਮਝਦਾ ਤੇ ਮੈਂ ਤਾਂ ਮੇਰੇ ਯਾਰ ਦੋਸਤ ਹੀ ਕਹਿੰਦੇ ਬੜੇ ਅਫਸਰ ਸੀ ਕਹਿੰਦੇ ਯਾਰ ਤੇਰੇ ਵਾਈਫ ਦਾ ਤੁਹਾਡਾ ਤਾਂ ਨੇਚਰ ਹੀ ਬੜੀ ਆ ਦੋਸਤਾਂ ਕੋਲ ਰਹਿੰਦੇ ਹੋ ਖਾਣ ਵੇਲੇ ਖੁਸ਼ ਰਹਿੰਦੇ ਸੀ ਹਰ ਵੇਲੇ ਵਿਚਾਰ ਹੁੰਦੇ ਸੀ ਮੈਨੂੰ ਬੱਚੇ ਵੀ ਹੈਗੇ ਜੀ ਤੁਹਾਡੇ ਨਹੀਂ ਬੱਚਾ ਹੋਇਆ ਨਹੀਂ ਜੀ ਬੱਚਾ ਮੇਰੇ ਕਿੰਨਾ ਜਦੋਂ ਹੁਣ ਉਹਨਾਂ ਦੀ ਡੈਥ ਤੋਂ ਬਾਅਦ ਆ ਜਦੋਂ ਹੁਣ ਇਹਨਾਂ ਦੇ ਨਾਮ ਕਰਾਇਆ ਸਾਰਾ ਕੁਛ ਕੁਛ ਯਾਦਾਂ ਉਹਨਾਂ ਨਾਲ ਵੀ ਜੁੜੀਆਂ ਹੋਣਗੀਆਂ ਕਦੇ ਗੱਲਾਂ ਉਹਨਾਂ ਦੀਆਂ ਯਾਦ ਆਉਂਦੀਆਂ ਉਹ ਸਾਰੀ ਜਿਹੜੀ ਯਾਦ ਆਈ ਜਾਂਦੀ ਗੱਲਾਂ ਆਉਂਦੀਆਂ ਗੱਲਾਂ ਹੀ ਇਹੋ ਜਿਹੀਆਂ ਸੀ ਉਹਦੀਆਂ ਜਿਹੜੀਆਂ ਤੁਸੀਂ ਮਤਲਬ ਮੇਰੇ ਯਾਰ ਦੋਸਤ ਤੁਹਾਨੂੰ ਪਤਾ ਸੋਚ ਹੀ ਨਹੀਂ ਸਕਦੇ ਪੈਟਰੋਲ ਪੰਪ ਦੀ ਗੱਲ ਕਰਦੇ ਸੀਗੇ ਉਹ ਵੀ ਦਾਨ ਕੀਤਾ ਨਹੀਂ ਉਹ ਤਾਂ ਜੀ ਕੰਪਨੀ ਕੋਲੇ ਲੀਜ਼ ਤੇ ਆ ਜੇ ਮੇਰੇ ਕੋਲ 2026 ਤੱਕ ਕੋਠੀ ਬੜੀ ਹੈਗੀ ਉੱਥੇ ਬਹੁਤ ਵੱਡੀ ਆ ਮੇਰੇ ਅੱਜ ਕੱਲ੍ਹ ਲੈਣੀ ਹੋਵੇ ਜਗ੍ਹਾ ਲੈ ਕੇ ਬੁਲਾਉਣੀ ਤਾਂ 2 ਕਰੋੜ ਰੁਪਏ ਤੋਂ ਘੱਟ ਨਹੀਂ ਪੈਂਦੀ ਬਠਿੰਡੇ ਜੀ ਪੈਟਰੋਲ ਪੰਪ ਮਾਨ ਪੰਪ ਉਹਦੇ ਪਿੱਛੇ ਹੈ ਬੂਲੇ ਪਾਸੇ ਪੰਪ ਹੈ ਪਿੱਛੇ ਉਹਨੇ ਜਗ੍ਹਾ ਉਵੇਂ ਕੋਠੀ ਹੈ ਉਹ ਵੀ ਕੋਈ ਦਾਨ ਕਰਨ ਦਾ ਸੋਚਿਆ ਫਿਰ ਜਾਂ ਕੀ ਕਿਸ ਤਰ੍ਹਾਂ ਦਾਨ ਇਹ ਸੋਚਿਆ ਜੀ ਮੇਰੀ ਵਾਈਫ ਨੇ ਬੱਚਾ ਸਾਡੇ ਹੈ ਨਹੀਂ ਸੀ ਤੇ ਵਾਈਫ ਕਹਿੰਦੀ ਵੀ ਹੁਣ ਇਹ ਆਪਣੇ ਸ਼ਰੀਕ ਤਾਂ ਹੈਗੇ ਆਪਣੇ ਦੁਸ਼ਮਣ ਬਣੇ ਫਿਰਦੇ ਆਪਣੀ ਜ਼ਮੀਨ ਖੋਦੇ ਇਹਨਾਂ ਸੀਗਾ ਵੀ ਜ਼ਮੀਨ ਉਹਨਾਂ ਨੂੰ ਕੁਰਕੀ ਕਰਾ ਦਾਂਗੇ ਜ਼ਮੀਨ ਅਸੀਂ ਸਾਂਭ ਲਾਂਗੇ ਪੈਸੇ ਉਹਨੂੰ ਦੇ ਦਿੱਤੇ ਸੀ ਇਹਨਾਂ ਨੇ ਫਿਰ ਹੁਣ ਸਾਂਭ ਸੰਭਾਲਦਾ ਕਿਵੇਂ ਕਿੱਥੇ ਰਹਿੰਦੇ ਹੋ ਜਾਂ ਮੈਂ ਹੁਣ ਜੀ ਇੱਥੇ ਜ਼ਿਆਦਾ ਤਾਂ ਇੱਥੇ ਰਹਿਣਾ ਪਿੰਡ ਸਾਂਭ ਸੰਭਾਲਦਾ ਮੇਰਾ ਇਹ ਇੱਥੇ ਦੇ ਹੀ ਕਰਦੇ ਆ ਬਠਿੰਡੇ ਜਾਂਦਾ ਉੱਥੇ ਹੁਣ ਜ਼ਿਆਦਾ ਉਹਨਾਂ ਦੀ ਹੈਗੀਆਂ ਉੱਥੇ ਮੈਂ ਦਿੱਕਤ ਤੋਂ ਜਾਂਦਾ ਪਰ ਉੱਥੇ ਮੈਂ ਤੋਂ ਰਹਿਣਾ ਵੇਖ ਕੇ ਮੁਸ਼ਕਲ ਹੋ ਜਾਂਦਾ ਫਿਰ ਮੈਂ ਪਿੰਡ ਭੱਜ ਜਾਂਦਾ ਰਹਿ ਨਹੀਂ ਸਕਦਾ ਤੁਹਾਡੀ 90 ਸਾਲ ਦੀ ਉਮਰ ਹੈ ਜੀ ਕਾਫੀ ਲੰਮਾ ਸਮਾਂ ਤਾਂ ਅਸੀਂ ਵਾਈਫ ਨਾਲ ਤੁਹਾਡਾ ਗੁਜ਼ਰਿਆ ਤੁਹਾਡਾ ਮਨ ਦੇ ਵਿੱਚ ਵਿਚਾਰ ਨਹੀਂ ਆਇਆ ਕੋਈ ਬੱਚਾ ਗੋਦ ਲੈ ਲਈਏ ਜਾਵੇ ਨਾ ਜੀ ਬਸ ਵਿਚਾਰ ਨਹੀਂ ਸੁਣ ਲਓ ਜੋ ਬੱਚਾ ਗੋਦ ਵੇਲੇ ਸਾਰੀ ਵਾਈਫ ਉਦੋਂ ਜਿਉਂਦੀ ਸੀ ਉਹ ਸਾਰੇ ਬੱਚਾ ਨਹੀਂ ਆਇਆ ਸੀ ਉਹ ਵੀ ਕਹਿੰਦੇ ਸੀ ਬੱਚਾ ਨਹੀਂ ਲੈਣਾ ਮੈਨੂੰ ਕਹਿੰਦੇ ਤੁਸੀਂ ਵਿਆਹ ਕਰਾ ਲਓ ਬੱਚਾ ਨਾ ਲਓ ਨਾ ਕੋਈ ਬੱਚਾ ਕੇ ਇਹ ਹੁਣ ਵੇਖੋ ਤੁਸੀਂ ਆਇਆ ਦੂਜਾ ਵਿਆਹ ਤਾਂ ਕੁਛ ਨਹੀਂ ਮੈਂ ਕਰਾਇਆ ਜੀ ਹੁਣ ਮੈਨੂੰ ਬਹੁਤ ਆਖਿਆ ਸੀ ਮੈਂ ਕਿਹਾ ਮੈਂ ਨਹੀਂ ਕਰਾਉਂਦਾ ਮੈਂ ਕਿਹਾ ਦੇਖੋ ਉਹ ਆਪਦੀ ਰਿਸ਼ਤੇਦਾਰੀ ਜਾਂਦੀ ਰਿਸ਼ਤੇਦਾਰੀ ਕੁੜੀ ਨੂੰ ਲੈ ਆਇਆ ਸੀ ਆਪਦੀ ਨੂੰ ਪੜ੍ਹਦੀ ਸੀ ਕਹਿੰਦੀ ਮਾਂ ਸਾਹਿਬ ਉਹ ਕੁੜੀ ਆਊਗੀ ਮੇਰੀ ਮਾਸੀ ਦੀ ਪੋਤੀ ਹੈ ਤੇ ਆਪਾਂ ਤੁਹਾਡਾ ਵਿਆਹ ਕਰ ਲੈਂਦੇ ਹਾਂ ਮੈਂ ਕਿਹਾ ਨਾ ਮੈਂ ਪਤਾ ਕੀ ਕਿਹਾ ਮੈਂ ਕਿਹਾ ਤੂੰ ਮੈਨੂੰ ਛੱਡ ਜਾ ਫਿਰ ਮੈਂ ਵਿਆਹ ਕਰਾ ਲੈਂਦਾ ਉਹ ਕਹਿੰਦੇ ਮੈਂ ਕਿਹਾ ਮੈਂ ਵਿਆਹ ਨਹੀਂ ਕਰਾਉਂਦਾ ਉਹਨੂੰ ਕਹਿੰਦੇ ਫਿਰ ਬਠਿੰਡੇ ਵਾਲੀ ਕੋਠੀ ਦਾ ਕੀ ਸੋਚਿਆ ਬਾਪੂ ਜਿਵੇਂ ਹੁਣ 30 ਕਿੱਲੇ ਬਾਜੀ ਉਹ ਕਰਾਂਗੇ ਜੀ ਕਿਸੇ ਨੂੰ ਗਰੀਬ ਨੂੰ ਕਿਸੇ ਨੂੰ ਕੋਈ ਹਮਦਰਦੀ ਵਾਲਾ ਹੋਊਗਾ ਉਹਨੂੰ ਦੇ ਦਾਂਗੇ ਇਹ ਜਿਹੜੇ ਮੁੰਡਿਆਂ ਨੂੰ ਤੁਸੀਂ ਦਾਨ ਕੀਤੀ ਹੈ ਇਹਨਾਂ ਦੇ ਤੁਹਾਡੇ ਨਾਲ ਕੋਈ ਪਹਿਲਾਂ ਰਿਲੇਸ਼ਨ ਸੀ ਜਾਂ ਕਿੰਨੇ ਨਾ ਜੀ ਨਾ ਕੋਈ ਨਹੀਂ ਜਮਾ ਹੀ ਸੀ ਕੋਈ ਕੰਮ ਕਰਦੇ ਸੀ ਤੁਹਾਡੇ ਨਾਲ ਇਸ ਸੰਬੰਧੀ ਕਾਗਜ਼ ਕੋਈ ਤੁਹਾਡੇ ਕੋਲੇ ਮੌਜੂਦ ਹੈਗਾ ਜੀ ਕਿ ਡਾਕੂਮੈਂਟ ਹਾਂਜੀ ਡਾਕੂਮੈਂਟ ਤੁਹਾਡੇ ਕੋਲੇ ਹੁਣ ਮੌਜੂਦ ਹੈਗਾ ਜੀ ਕਾਹਦਾ ਜਿਹੜੀਆਂ ਰਜਿਸਟਰੀਆਂ ਇਹਨਾਂ ਦੇ ਨਾਮ ਕਰਾਈਆਂ ਉਹ ਹੈਗੀਆਂ ਮੁੰਡੇ ਕੋਲ ਪਈਆਂ ਮੰਗਾ ਦੇਗੇ ਉਹਨਾਂ ਕੋਲ ਹੀ ਹੈਗੀਆਂ ਹਾਂ ਜੀ ਹੈਗੀਆਂ ਉਹਨਾਂ ਕੋਲ ਪਈਆਂ ਇਹ ਕਿੰਨਾ ਚਿਰ ਤੋਂ ਕੰਮ ਕਰਦਾ ਇਕਬਾਲ ਤੁਹਾਡੇ ਕੋਲੇ ਜਾਂ ਕੀ ਜਿਹੜਾ ਜਿਹਨੂੰ ਕਰਾਈ ਹੈ ਨਾਮ ਇਹ ਆਪ ਇਹਦਾ ਸਮਾਂ ਬੰਦੇ ਰੱਖਦਾ ਲੇਬਰ ਵਾਲੀ ਇਹਦਾ ਨੰਬਰਦਾਰੀ ਕਰਦਾ ਤੁਸੀਂ ਕਹਿ ਰਹੇ ਹੋ ਜੀ 2012-13 ਦੇ ਵਿੱਚ ਤੁਸੀਂ ਰਜਿਸਟਰੀਆਂ ਕਰਵਾਈਆਂ ਹਾਂਜੀ ਹਾਂਜੀ ਦਾਨ ਉਦੋਂ ਦੀ ਕੀਤੀ ਹੋਈ ਹੈ ਹਾਂਜੀ ਅੱਜ 2022 ਚੱਲ ਰਿਹਾ 12-10 ਸਾਲ ਦੇ ਗੁਜ਼ਰ ਚੁੱਕੇ ਆ ਬਈ ਹੁਣ ਕਿਵੇਂ ਤੁਹਾਡੀ ਗੱਲ ਹੁਣ ਕਿਵੇਂ ਬਾਹਰ ਆਈ ਜੀ ਇਹ ਦਾਨ ਕਰਨ ਵਾਲੀ ਉਦੋਂ ਬਾਹਰ ਨਹੀਂ ਆਈ ਗੱਲ ਜਾਂ ਹੁਣ ਕਿਵੇਂ ਮੈਂ ਕੀਤੀ ਨਹੀਂ ਕਿਸੇ ਕੋਲੇ ਜੀ ਅੱਛਾ ਜੀ ਹਾਂ ਹੁਣ ਜਦੋਂ ਮੈਨੂੰ ਆਪਦੇ ਕੋਈ ਆਸੇ ਪਾਸੇ ਪਾਸੇ ਤੰਗ ਕਰਨ ਲੱਗੇ ਫਿਰ ਮੇਰਾ ਵਿਚਾਰ ਆਉਣ ਲੱਗ ਗਿਆ ਅੱਛਾ ਹਾਂ ਪਹਿਲਾਂ ਚੁੱਪ ਕਰਕੇ ਹੀ ਕਰਾਤੀ ਉਹ ਕਰਾਤੀ ਸੀ ਪਤਾ ਲੱਗ ਗਿਆ ਸਾਰੇ ਰਿਸ਼ਤੇਦਾਰਾਂ ਨੂੰ ਭਰਾਵਾਂ ਭਤੀਜੇ ਸਭ ਨੂੰ ਪਤਾ ਲੱਗ ਗਿਆ ਸੀ ਓਕੇ ਐ ਨਹੀਂ ਸੀ ਮੈਂ ਚੁੱਪ ਦੱਸਿਆ ਨਹੀਂ ਮੈਂ ਦੱਸਤਾ ਸੀ ਲੋਕਾਂ ਨੂੰ ਜਦੋਂ ਇਹਨਾਂ ਦੇ ਨਾਮ ਕਰਾਈ ਭਰਾ ਭਤੀਜੇ ਜਾਂ ਕੋਈ ਭੈਣਾਂ ਕੋਈ ਬੋਲਿਆ ਨਹੀਂ ਗਾ ਵੀ ਇਹ ਨਾ ਨਾ ਕੋਈ ਨਹੀਂ ਬੋਲਿਆ ਜੀ ਚੁੱਪ ਹੋ ਗਏ ਓਕੇ ਹਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਇਸ ਰਾਈ ਲੋਕਾਂ ਨੇ ਮੈਂ ਕਹਿੰਦਾ ਬਈ ਇਮਾਨਦਾਰੀ ਨਾਲ ਕੰਮ ਕਰੋ ਕਿਸੇ ਬੰਦੇ ਨਾਲ ਠੱਗੀ ਨਾ ਕਰੋ ਕਿਸੇ ਬੰਦੇ ਨਾਲ ਹੇਰਾਫੇਰੀ ਨਾ ਕਰੋ ਪੈਸਾ ਕੋਈ ਚੀਜ਼ ਨਹੀਂ ਜੀ ਮੇਰੇ ਸਾਥ ਕੋਈ ਚੀਜ਼ ਉਹ ਜਦੋਂ ਦੀ ਇੱਕ ਵੀਡੀਓ ਵਾਇਰਲ ਹੋਈਆਂ ਹੈਗੀਆਂ ਇਹ ਉਦੋਂ ਬਾਅਦ ਬੜੇ ਸਾਰੇ ਲੋਕ ਇਹ ਕਹਿੰਦੇ ਕਿ ਪੰਪ 'ਚ ਸਾਡੇ ਨਾਲ ਇੰਜ ਠੱਗੀ ਹੋ ਗਈ ਜਾਂ ਕਈ ਇੱਕ ਬੰਦਾ ਪ੍ਰੂਵ ਨਹੀਂ ਕਰ ਸਕਦਾ ਜੀ ਓਕੇ ਹਾਂ ਜਿਹੜਾ ਜਿਵੇਂ ਮਨਜਿੰਦਰ ਸਿੰਘ ਹੈ ਮਨਜਿੰਦਰ ਸਿੰਘ ਪੁੱਛ ਲਓ ਵੀ ਰਿਕਾਰਡ ਦਿਖਾ ਦੇ ਕੋਈ ਠੱਗੀ ਕਿਸੇ ਤੋਂ ਪੈਸੇ ਲਊਗਾ ਫਿਰ ਠੱਗੀ ਹੋ ਗਈ ਨਾ ਜੇ ਮੈਂ ਕਿਸੇ ਤੋਂ ਪੈਸੇ ਲਊਗਾ ਠੱਗੀ ਤਾਂ ਹੁੰਦੀ ਹੈ ਇੱਕ ਬੰਦਾ ਦੱਸੇ
ਵੀ ਭਾਈ ਆ ਸਾਡੇ ਨਾਲ ਠੱਗੀ ਮਾਰੀ ਉਹ ਜਵਾਨੀ ਲੋਕੀ ਗਈ ਜਾਂ ਤੱਕੀ ਫਰਕ ਪੈਂਦਾ ਕੋਰਟ ਕੇਸ ਕੋਈ ਚੱਲਦਾ ਹੋਵੇ ਜਾਂ ਕੁਛ ਪੰਪ ਦਾ ਨਾ ਓਕੇ ਜੀ ਕੋਈ ਹੋਰ ਬਾਈ ਬਾਪੂ ਜੀ ਕੋਈ ਹੋਰ ਕੇਸ ਜ਼ਮੀਨ ਨੂੰ ਕਿਸੇ ਨੂੰ ਲੈ ਕੇ ਕੋਈ ਕੇਸ ਚੱਲਦਾ ਹੋਵੇ ਜਾਂ ਮਸਲਾ ਹੋਵੇ ਹੋਰ ਕੋਈ ਮਸਲਾ ਹੋਵੇ ਜ਼ਮੀਨ ਦਾ ਕਿਸੇ ਦਾ ਹੋਰ ਦਾ ਕੋਈ ਨਹੀਂ ਨਹੀਂ ਕੋਈ ਮਸਲਾ ਨਹੀਂ ਹੁੰਦਾ ਕਿਸੇ ਨਾਲ ਕੋਈ ਝਗੜਾ ਹੀ ਨਹੀਂ ਕਿਸੇ ਨਾਲ ਮੇਰਾ ਨਾਂ ਇਕਬਾਲ ਸਿੰਘ ਹੈ ਜੀ ਮੈਂ 2000 ਦੇ ਸੰਨ ਦੇ ਵਿੱਚ ਇਹਨਾਂ ਕੋਲੇ ਗਿਆ ਸੀਗਾ ਜੀ ਪਹਿਲਾਂ ਇਹਨਾਂ ਦੇ ਮੈਂ ਘਰੇ ਗਿਆ ਸੀ ਘਰ ਤੋਂ ਬਾਅਦ ਥੋੜ੍ਹੇ ਜਿਹੇ 2-4 ਸਾਲ ਲਾ ਕੇ ਉਹ ਪੰਪ 'ਤੇ ਚਲਾ ਗਿਆ ਜੀ ਪੰਪ ਤੋਂ ਬਾਅਦ ਮੈਨੂੰ ਫਿਰ ਇਹਨਾਂ ਨੇ ਵੀ ਬੈਂਕ 'ਚੋਂ ਕੈਸ਼ ਲਿਆਉਣੀ ਜਾਂ ਜਮ੍ਹਾਂ ਕਰਾਉਣੀ ਉੱਥੇ ਲੈ ਗਈ ਜੀ ਫਿਰ ਇਹਨਾਂ ਨੇ 2011 ਦੇ ਵਿੱਚ ਵਾਈਫ ਦੀ ਡੈਥ ਹੋ ਗਈ ਜੀ 2011 ਦੀ ਡੈਥ ਹੋਈ ਅਤੇ ਫਿਰ ਇੱਕ ਬੰਦੀ ਤਾਂ ਹੈ ਨਹੀਂ ਸੀ ਕਿਸੇ ਲਈ ਕੋਈ ਭਤੀਜਾ ਹੋਵੇ ਜਾਂ ਕੋਈ ਸੀਗਾ ਜੀ ਉਹਨਾਂ ਨਾਲ ਪਹਿਲਾਂ ਕੋਈ ਬੰਦੀ ਨਹੀਂ ਸੀ ਪਾਉਂਦਾ ਜ਼ਿਆਦਾ ਨਹੀਂ ਇਹਨਾਂ ਦੇ ਅਤੇ ਫਿਰ ਇਹਨਾਂ ਨੇ 2012 ਦੇ ਵਿੱਚ ਸਾਡੇ ਨਾਲ ਰਜਿਸਟਰੀ ਕਰਵਾਤੀ ਸੀ ਕਿੰਨੀ ਜ਼ਮੀਨ ਤੁਹਾਡੇ ਨਾਲ ਜਿਹੜੀ ਲਵਾਈ ਆ ਮੇਰੇ ਨਾਲ 20 ਕਿੱਲੇ ਲਵਾਈ ਹੈ ਜੀ ਕੀ ਕੀ ਮਸਲਾ ਹੈ ਜੀ ਵੀ ਜਿਵੇਂ ਹੁਣ 2012 ਦੀ ਤੁਹਾਡੇ ਨਾਲ ਰਜਿਸਟਰੀ ਕਰਾਈ ਹੈ ਮੁੱਦਾ ਹੀ ਹੁਣ ਕਿਉਂ ਉੱਭਰ ਕੇ ਬਾਹਰ ਆਇਆ ਨਹੀਂ ਜੀ ਬੁੱਧਾ ਪੱਲਾ ਵੀ ਸਾਡੇ ਨਾਲ ਇਹ ਕਰਦੇ ਨੇ ਸਾਡੇ ਰਾਹ ਜਾਂਦਾ ਜੀ ਇਹਨਾਂ ਦੇ ਖੇਤਾਂ ਦੇ ਵਿੱਚ ਜੀ ਇਹਨਾਂ ਦੇ ਭਰਾ ਭਤੀਜੇ ਦੇ ਖੇਤ ਹੈ ਜੀ ਉਹਨਾਂ ਵਿੱਚ ਰਾਹ ਜਾਂਦਾ ਜੀ ਉਹ ਸਾਡੀ ਮਿੱਟੀ ਜਿਹੜੀ ਸੀ ਪਹਿਲੇ ਨਾਲੋਂ ਲਾਹ ਦਿੰਦੇ ਸੀ ਸਾਡਾ ਖੜਵਾ ਰਾਹ ਖਰਾਬ ਕਰ ਦਿੰਦੇ ਸੀ ਸਾਡਾ ਲੰਘਣਾ ਉੱਥੋਂ ਮੁਸ਼ਕਲ ਹੋ ਜਾਂਦਾ ਫਿਰ ਅਸੀਂ ਥਾਣੇ ਜਾਂਦੇ ਸੀਗੇ ਜੀ ਅਤੇ ਮੁਕਤਸਰ ਵੀ SSP ਕੋਲ ਗਏ ਜੀ ਅਤੇ ਚੀਮਾ ਸਾਹਿਬ ਬਠਿੰਡੇ ਜੀ ਉਹਨਾਂ ਦੀ ਉਹਨਾਂ ਨੇ ਫਿਰ ਸਾਡਾ ਕੰਮ ਫਿਰ ਚਾਲੂ ਕਰਵਾਇਆ ਸੀ ਇਹ ਜੀ ਇਹਨਾਂ ਦੇ ਕੋਈ ਕੇਸ ਵੀ ਚੱਲਦੇ ਆ ਨਹੀਂ ਇਹਨਾਂ ਦੇ ਕੋਈ ਆਪ ਹੀ ਨਹੀਂ ਜ਼ਮੀਨ ਦਾ ਕੋਈ ਇਹਨਾਂ ਦੇ ਕੋਈ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵਗੈਰਾ ਚੱਕਰ ਹੋਏ ਪੈਸਿਆਂ ਦਾ ਕੋਈ ਜੀ ਇਹਨਾਂ ਨੇ ਉੱਥੋਂ ਦੀ ਕੋਈ ਜਗ੍ਹਾ ਥੋੜ੍ਹੀ ਹੋਣੀ ਵੇਚਣੀ ਸੀ ਜੀ ਬਠਿੰਡੇ ਉਹ ਵੇਚਣੀ ਸੀ ਅਤੇ ਕੋਈ ਸੀਗੇ ਜੀ ਮੈਂ ਤਾਂ ਉਹਨਾਂ ਨੂੰ ਕੋਈ ਜਾਣਦਾ ਨਹੀਂ ਵੈਸੇ ਪੰਪ ਇਹਨਾਂ ਦੇ ਕਬਜ਼ੇ ਹੇਠ ਹਾਂਜੀ ਇਹਨਾਂ ਦੇ ਜਗ੍ਹਾ ਇਹਨਾਂ ਦੀ ਜੀ ਪੰਪ ਇਹਨਾਂ ਨੇ ਕੰਪਨੀ ਨੂੰ ਸੌਂਪਤਾ ਜੀ ਤੇ ਜਿਹੜਾ ਉੱਥੇ ਕੋਠੀ ਹੈ ਉਹ ਇਹਨਾਂ ਕੋਲ ਜੀ ਉੱਥੇ ਕੋਈ ਵੀ ਨਹੀਂ ਰਹਿ ਰਿਹਾ ਹੁਣ ਨਹੀਂ ਜੀ ਕੋਈ ਨਹੀਂ ਰਹਿ ਰਿਹਾ ਉੱਥੇ ਅਸੀਂ ਜਾ ਵੜਦੀ ਉੱਥੇ ਸਾਂਭ ਸੰਭਾਲ ਕੌਣ ਕਰਦਾ ਫਿਰ ਹੁੰਦੀ ਨਹੀਂ ਅਸੀਂ ਕੋਈ ਜਾ ਵੜਦੇ ਕੋਈ 15 ਜਾਂ 20 ਦਿਨਾਂ ਬਾਅਦ ਜਾਈਦਾ ਜੀ ਕੋਈ 1-2 ਦਿਨ ਰਹਿ ਕੇ ਮੁੜ ਕੇ ਫਿਰ ਬਸ ਆਏ ਜ਼ਮੀਨ ਕਿੰਨਾ ਦਾਨ ਕੀਤੀ 20 ਕਿੱਲੇ ਤਾਂ ਤੁਹਾਨੂੰ ਕਰਤੀ ਇਹ 6 ਕਿੱਲੇ ਤਾਂ ਸੀਗੇ ਮਲਕੀਤ ਸਿੰਘ ਜੀ ਰਾਜਸਥਾਨ ਦਾ ਮੁੰਡਾ ਉਹਦੇ ਨਾਲ ਕੀਤੀ ਸੀ ਇਹ ਕਿਵੇਂ ਮਿਲਿਆ ਇਹਨਾਂ ਨੂੰ ਉਹਨੂੰ ਮੈਂ ਲੈ ਗਿਆ ਸੀ ਘਰ ਦੇ ਕੰਮ ਤੇ ਜੀ ਅਚਾਨਕ ਤੁਹਾਡੇ ਨਾਲ ਜਿਵੇਂ 20 ਕਿੱਲੇ ਤੁਹਾਨੂੰ ਦਾਨ ਕਰਤੀ ਕਿਵੇਂ ਮਹਿਸੂਸ ਕੀਤਾ ਤੁਸੀਂ ਉਸ ਟਾਈਮ ਫਿਰ ਨਹੀਂ ਮਹਿਸੂਸ ਤਾਂ ਵਧੀਆ ਕੀਤਾ ਜੀ ਚੰਗਾ ਕੀਤਾ ਮਹਿਸੂਸ ਜੀ ਵਧੀਆ ਚੰਗੀ ਤਰ੍ਹਾਂ ਵੀ ਆਪਦੀ ਮਿਹਨਤ ਨਾਲ ਕੰਮ ਕੀਤਾ ਜੀ ਇਮਾਨਦਾਰੀ ਨਾਲ ਕੰਮ ਕੀਤਾ ਜੀ ਹੁਣ ਇਹਨਾਂ ਦੀ ਸੇਵਾ ਵੀ ਤੁਸੀਂ ਕਰ ਰਹੇ ਹੋ ਹਾਂਜੀ ਮੈਂ ਹੀ ਕਰ ਰਿਹਾ ਸੀ ਜਦੋਂ ਇਹਨਾਂ ਦੀ ਪਹਿਲੀ ਪਰਮੀ ਡੈਥ ਹੋ ਗਈ ਉਸ ਤੋਂ ਬਾਅਦ ਇਹਨਾਂ ਨੇ ਫਿਰ ਕੋਈ ਦੂਸਰੀ ਵਾਰ ਵਿਆਹ ਨਹੀਂ ਕਰਵਾਇਆ ਇਹਨਾਂ ਨੇ ਨਹੀਂ ਜੀ ਕੋਈ ਇਹਨਾਂ ਦੇ ਰਿਸ਼ਤੇਦਾਰ ਸੀਗੇ ਜੀ 2016-17 ਦੀ ਗੱਲ ਹੈ ਜੀ ਉਹਨਾਂ ਨੇ ਕਰਵਾਤਾ ਸੀਗਾ ਇਹਨਾਂ ਦਾ ਜੀ ਕਿਸੇ ਨਾਲ ਵੀ ਇੱਕ ਹੋਰ ਸੀਗੀ ਕੁੜੀ ਉਹਨਾਂ ਨੇ ਕਹਿਤਾ ਵੀ ਇਹ ਵੀ ਇਕੱਲੀ ਹੈ ਤੁਸੀਂ ਵੀ ਇਕੱਲੇ ਹੋ ਹਨਾ ਅਤੇ ਇੱਕ ਮੁੰਡਾ ਹੈਗਾ ਅਤੇ ਕੱਲ੍ਹ ਨੂੰ ਉਹਦਾ ਵਿਆਹ ਹੋ ਗਿਆ ਅਤੇ ਉਹ ਵੀ ਆਪਦੇ ਘਰੇ ਜਾਊਗਾ ਤੇ ਤੁਸੀਂ ਇਕੱਲੇ ਰਹਿ ਜਾਓਗੇ ਵੀ ਥੋੜ੍ਹਾ ਚਲੋ ਵੀ ਰੋਟੀ ਪਾਣੀ ਸਭ ਇਕੱਠੇ ਹੋ ਜਾਓਗੇ ਤੁਸੀਂ ਫਿਰ ਉਹ ਆ ਗਏ ਜੀ ਕਿੰਨਾ ਟਾਈਮ ਰਹੇ ਉਹ ਸਾਲ ਕੀ ਰਹੇ ਜੀ ਕਿਉਂ ਚਲੇ ਕਿਉਂ ਗਏ ਨਹੀਂ ਜੀ ਉਹਦਾ ਨਹੀਂ ਮੈਨੂੰ ਪਤਾ ਜੀ ਕਿਉਂ ਚਲੇ ਗਏ ਉਹ ਤਾਂ ਕਦੇ ਬੱਚੇ ਵਗੈਰਾ ਹੈ ਨਹੀਂ ਜੀ ਬੱਚੇ ਇਹਨਾਂ ਦੇ ਪਹਿਲਾਂ ਪਹਿਲੇ ਪਤਨੀ ਜੀ ਸੀਗੇ ਹੈ ਨਹੀਂ ਸੀਗੇ ਜੀ ਤੇ ਜਿਹੜੇ ਤੁਸੀਂ ਕਹਿ ਰਹੇ ਹੋ 15-16 ਦੇ ਵਿੱਚ ਦੁਬਾਰਾ ਇਹਨਾਂ ਨੇ ਫਿਰ ਵਿਆਹ ਕਰਵਾਇਆ ਸੀਗਾ ਕਿ ਵੈਸੇ ਨਹੀਂ ਮੈਰਿਜ ਕਰਾ ਲਈ ਸੀ ਜੀ ਉਹਨਾਂ ਨੇ ਵਿਆਹ ਕਰਾ ਲਈ ਸੀ ਨਹੀਂ ਜੀ ਉਹ ਉਹਨਾਂ ਦੇ ਫਿਰ ਆ ਐਸੇ ਦੀ ਹੈ ਨਹੀਂ ਜੀ ਉਮਰ ਜ਼ਿਆਦਾ ਹੋ ਗਈ ਉਮਰ ਤੇ ਉਹਨਾਂ ਦੇ ਬੱਚੇ ਹੈਗੇ ਜੀ 2 ਬੇਟੀਆਂ ਜੀ ਤੇ 2 ਬੇਟੇ ਜੀ ਮਜ਼ਾ ਕੀ ਬਣੀ ਜੀ ਜਿਹੜੇ ਵਾਪਸ ਚਲੇ ਗਏ ਸਾਲ ਬਾਅਦ ਕੁਛ ਪਤਾ ਨਹੀਂ ਜੀ ਉਸ ਬਾਰੇ ਦਾ ਕੁਝ ਨਹੀਂ ਨਹੀਂ ਜੀ ਇੱਥੇ ਨਹੀਂ ਹੁੰਦੀ ਪਹਿਲਾਂ 1-2 ਵਾਰ ਇੱਥੇ ਆਈ ਸੀਗੀ ਜੀ 2 ਦਿਨ ਰਹਿ ਕੇ ਤੇ ਮੁੜ ਕੇ ਚਲੇ ਗਏ ਸੀ ਉਹਨਾਂ ਦੀ ਏਜ ਕਿੰਨੀ ਹੈ ਉਹਨਾਂ ਦਾ ਹੋਊਗੀ ਜੀ 65 ਸਾਲ ਦਾ ਲੱਗੂ ਪਿੰਡ ਬਾਮ ਦਾ ਰਹਿਣ ਵਾਲਾ ਬਲਜੀਤ ਸਿੰਘ ਮਾਨ ਇਹ ਬਜ਼ੁਰਗ ਵਿਅਕਤੀ ਇਹ ਗੱਲ ਦੱਸਦਾ ਹੈ ਕਿ ਜਦੋਂ ਉਸ ਦੀ ਪਤਨੀ ਉਸ ਨੂੰ ਸਦੀਵੀ ਵਿਛੋੜਾ ਦੇ ਗਈ ਤਾਂ ਉਸ ਤੋਂ ਬਾਅਦ ਬਾਕੀ ਰਿਸ਼ਤੇਦਾਰੀਆਂ ਨੇ ਉਸ ਤੋਂ ਹੌਲੀ ਹੌਲੀ ਮੁੱਖ ਮੋੜਨਾ ਸ਼ੁਰੂ ਕਰ ਦਿੱਤਾ ਉਹ ਕੰਮ ਹੈ ਜੋ ਉਸ ਕੋਲ ਕੰਮ ਕਰਦੇ ਸਨ ਉਹ ਖੇਤਾਂ ਦੇ ਕੰਮ ਦੇ ਵਿੱਚ ਚਾਹੇ ਉਸ ਦੇ ਪੈਟਰੋਲ ਪੰਪ ਦੇ ਵਿੱਚ ਉਸ ਦੀ ਸਹਾਇਤਾ ਕਰਦੇ ਸਨ ਉਸਨੇ ਮਨ ਬਣਾਇਆ ਕਿ ਆਪਣੀ ਇਹ ਜਾਇਦਾਦ ਉਹਨਾਂ ਦੇ ਨਾਮ ਕਰ ਦੇਵੇਗਾ ਔਰ ਇਹ ਫੈਸਲਾ ਉਸਨੇ ਇੱਕੇਦਮ ਨਹੀਂ ਲਿਆ ਬਲਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਉਸਦੀ ਪਤਨੀ ਵੀ ਜਦ ਜਿਉਂਦੇ ਸੀ ਤਾਂ ਉਦੋਂ ਵੀ ਉਹ ਇਹ ਗੱਲ ਕਰਦੇ ਸਨ ਕਿ ਜ਼ਮੀਨ ਜਿਹੜੀ ਆ ਉਹ ਲੋਕਾਂ ਨੂੰ ਦਾਨ ਕਰ ਦਿੱਤੀ ਜਾਵੇ ਇਸੇ ਦੇ ਚੱਲਦਿਆਂ ਉਸਨੇ ਆਪਣੀ 30 ਕਿੱਲੇ ਦੇ ਕਰੀਬ ਪੈਲੀ ਜੋ ਆ 3 ਕਾਮਿਆਂ ਦੇ ਨਾਮ ਕਰ ਦਿੱਤੀ ਔਰ ਕੋਠੀ ਉਹ ਵਿਅਕਤੀ ਜੋ ਉਸ ਕੋਲ ਕੰਮ ਕਰਦਾ ਸੀ ਉਸਦੇ ਨਾਮ ਕਰ ਦਿੱਤੀ ਇਹ ਵਿਅਕਤੀ ਵੀ ਇਸ ਗੱਲ ਦੀ ਗਵਾਹੀ ਭਰਦੇ ਹਨ ਕਿ ਉਹ ਕਾਮੇ ਵਜੋਂ ਇੱਥੇ ਜੀਵਨ ਬਸਰ ਕਰਦੇ ਸਨ ਪਰ ਅੱਜ ਉਹ ਰਜਿਸਟਰੀ ਦੇ ਰਾਹੀਂ ਇਸ ਜ਼ਮੀਨੀ ਔਰ ਇਸ ਕੋਠੀ ਦੇ ਮਾਲਕ ਬਣ ਚੁੱਕੇ ਹਨ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਸ
जो कहानी है उस नाल निकले होर की तत् सामने आते हैं उस सब पर भी नज़र बना के रखांगे। जगबाणी लई कुलदीप संगरीनी, पिंड बाम, श्री मुक्तसर साहिब।